ਵਾਹਿਗੁਰੂ ਸਾਹਿਬ ਜੀ ਗੁਰੂ ਗਰੀਬ ਨਿਵਾਸ ਤੇਰੇ ਕਵਨ ਕਵਨ ਗੁਣ ਕਹੇ ਕਹੇ ਗਾਵਾਂ ਤੂੰ ਸਾਹਿਬ ਗੁਣੀ ਨਿਧਾਨਾ ਤੁਮਰੀ ਮਹਿਮਾ ਬਰਨ ਨਾ ਸਕਉ ਤੂੰ ਠਾਕੁਰ ਊਚ ਭਗਵਾਨਾ ਮੈਂ ਹਰ ਹਰ ਨਾਮ ਧਰ ਸੋਈ ਜਿਉਂ ਭਾਵੈ ਤਿਉਂ ਰਾਖ ਮੇਰੇ ਸਾਹਿਬ ਮੈਂ ਤੁਝ ਬਿਨ ਅਵਰ ਨਾ ਕੋਈ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹੋ ਜਿਸ ਪਾਸ ਬੈਠਿਆ ਸੋਹੀ ਹੈ ਸਭਨਾ ਦਾ ਵੇਸਾ ਵਾਹਿਗੁਰੂ ਸਾਹਿਬ ਜੀ ਬਿਲਾਵਲ ਮਹੱਲਾ ਪੰਜਵਾਂ ਭੁੱਲੇ ਮਾਰਗ ਜਿਨੈ ਬਤਾਇਆ ਐਸਾ ਗੁਰ ਵੱਡ ਭਾਗੀ ਪਾਇਆ ਭੁੱਲੇ ਮਾਰਗ ਜਿਨਹੈ ਬਤਾਇਆ ਐਸਾ ਗੁਰ ਵੱਡ ਭਾਗੀ ਪਾਇਆ ਸਿਮਰ ਮਨਾ ਰਾਮ ਨਾਮ ਚਿਤਾਰੇ ਬਸ ਰਹੇ ਹਿਰਦੈ ਗੁਰ ਚਰਨ ਪਿਆਰੇ ਰਹਾਉ ਕਾਮ ਕ੍ਰੋਧ ਲੋਭ ਮੋਹ ਮਨ ਲੀਨਾ ਬੰਧਨ ਕਾਟ ਮੁਕਤ ਗੁਰ ਕੀਨਾ ਦੁੱਖ ਸੁਖ ਕਰਤ ਜਨਮ ਫੁਨ ਮੂਆ ਚਰਨ ਕਮਲ ਗੁਰ ਆਸ਼ਰਮ ਦੀਆ ਅਗਨ ਸਾਗਰ ਬੂੜਤ ਸੰਸਾਰਾ ਨਾਨਕ ਮਹਾਪਕਰ ਸਤਿਗੁਰ ਨਿਸਤਾਰਾ ਅਗਨ ਸਾਗਰ ਬੂੜਤ ਸੰਸਾਰਾ ਨਾਨਕ ਮਹਾਪਕਰ ਸਤਿਗੁਰ ਨਿਸਤਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਸ਼ੁਕਰ ਹੈ ਸਤਿਗੁਰਾਂ ਦਾ ਜਿਨ੍ਹਾਂ ਨੇ ਬਖਸ਼ਿਸ਼ ਕੀਤੀ ਹੈ, ਦਰਸ਼ਨ ਦਾਰ ਬਖਸ਼ੇ ਨੇ ਔਰ ਪਾਵਨ ਦਰਬਾਰ ਤੋਂ ਪਵਿੱਤਰ ਹੁਕਮਨਾਮੇ ਦੀ ਅਸੀਸ ਬਖਸ਼ੀ ਹੈ। ਇਹ ਅੰਮ੍ਰਿਤ ਬਚਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉਚਾਰਨ ਕੀਤੇ ਹੋਏ ਬਿਲਾਵਲ ਮਹੱਲਾ ਪੰਜਵਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੰਗ 803 804 ਦੇ ਉੱਤੇ ਅੰਕਿਤ ਹਨ। ਰਹਾਉ ਦੀ ਪਾਵਨ ਭਗਤੀ ਹਰ ਮਨੁੱਖ ਮਾਤਰ ਨੂੰ ਸਾਹਿਬ ਜੀ ਕਹਿ ਰਹੇ ਨੇ ਸਿਮਰ ਮਨਾ
राम नाम चितारे बस रहे हृदय गुरचरण प्यारे। क्यों कह रहे ने सतगुरु? क्योंकि संसार एक ऐसा मानो जंगल कह दिए, एक ऐसा स्थान है जिथे असी अपना मूल रस्ता जो है मंजिल नू जान वाला ओ रस्ता भुल जाने हैं। रस्ते तो भुल गया ते अपनी मंजिल तक किवें पहुंचना है? मंजिल तक नहीं पहुंचे ते जन्म साडा बिरथा गया, जिंदगी दी बाजी नू हार गए हां। ते हारे दा नतीजा ए है जिन्ना जूना दे विचों साडी रूह साडी आत्मा घुम के आई फिर उत्थे दुआरा। कई जन्म पै कीट पतंगा, कई जन्म गजमीन कुरंगा, कई जन्म पंखी सर्प होयो, कई जन्म हैवर ब्रिख जोयो, इन्हां दे विच फिर दुबारा जिथों आए उत्थे वापस। एक छोटी जी उदाहरण होर याद आई है कि आपां इंडिया दे विच प्राइमरी स्कूलां च जदों पढ़दे सां जां मिडल स्कूल विच भी जाना कई ऐसे बच्चे होंदे सन अपने स्कूलां दे विच कि वो दो दो तीन तीन वार अपनी क्लास विचों फेल हो जाते सन। चलो अगली वार सही नहीं होए पास, फेल हो गए, क्लास रिपीट करनी पई। दो दो वार तीन तीन वार रिपीट करने तो बाद ते कई बार हैडमास्टर साहब इत्थे आ जाते सन मजबूर हो के कि इन्हां नूं एक क्लास पिछे कर दिओ, अठवीं दे विच है ते सतवीं दे विच कर लो, सतवीं विच है ते छेवीं विच कर दिओ, रिवर्स बैक हो गए। बिल्कुल उस तरह साडी जिंदगी है, नहीं चंगे शुभ कर्म कीते जिंदगी सफल नहीं हुई ते फिर जिन्ना जूना चो निकले फिर उत्थे सानू वापस घूमना पैना है। साहिब गुरु अर्जन देव जी महाराज कहते ने, इस पौड़ी ते जो नर चुकै सो आए जाए दुख पाएगा। ये एक पौड़ी है आत्मा दा परमात्मा नाल मिलाप, ये एक जीवन है आत्मा दा परमात्मा नाल मिलाप। जे इस पौड़ी तो इस कदम तो चुक गए भुल गए रस्ता भुल गए ते आए जाए दुख पाएगा। फिर ये अवस्था असी रोज ट्रैवल करते हैं, कई बार असी अपना एग्जिट भुल जाइदा है ते फिर दोबारा यू टर्न लैके दोबारा वापस आते हैं। एक ते टाइम जाया होया, एक मन परेशान होया, जिथे वक्त सिर पहुंचना सी उथों लेट हो गए। मैं कहना इस छोटी जी देरी जिहड़ा साडा इन्ना को रस्ता भुलना सानू कित्थों तक लै जांदा है ते जिंदगी दा रस्ता भुल गए प्यारिओ ते फिर की बनेगा, फिर की बनेगा। ते साहिब जी कहिंदे ने फिर उस रब नूं याद रखिया करिया करिए, परमात्मा नूं याद करिया करिए, सिमर मना राम नाम चितारे अपने चित विच। चित विच याद रखना इउं है कि बंदा भुलदा नहीं है, मूह तो एक बार कह दिता भुल जाईदा है, पर जे चित विच वस जावे बस रहे हिरदै गुर चरण प्यारे। गुरु दा प्यार, गुरु दी याद, गुरु दा शब्द हिरदे विच वस जावे, चित विच वस जावे ते फिर जिंदगी इउं बन जांदी है। हर साह दे नाल गुरु याद रहिंदा है, हर श्वास दे नाल गुरु याद आउंदा है, हर कदम ते गुरु दा प्यार बनिया रहिंदा है। मेरे सतगुरु जी कहते ने फिर ऐसे गुरु नूं याद रखिए जिस गुरु ने यह मेहर की है, भूले मार्ग जिन्हें बताया ऐसा गुर
ਵੱਡ ਭਾਗੀ ਪਾਇਆ। ਗੁਰੂ ਰਸਤਾ ਦਿੰਦਾ ਹੈ, ਗੁਰੂ ਹਿੰਮਤ ਦਿੰਦਾ ਹੈ, ਗੁਰੂ ਪਿਆਰ ਦਿੰਦਾ ਹੈ, ਔਰ ਗੁਰੂ ਕਾਮਯਾਬੀ ਵੀ ਬਖਸ਼ਦਾ ਹੈ। ਇਹ ਗੁਰੂ ਕੋਲ ਸਾਰੀਆਂ ਦਾਤਾਂ ਨੇ। ਗੁਰੂ ਦੇ ਪਾਸੋਂ ਪੁੱਛੀਏ ਤੇ ਸਹੀ, ਮੈਂ ਦੱਸਿਓ ਮਾਰਗ ਸੰਤੋ ਕਿਉਂ ਪ੍ਰਭੂ ਮਿਲਾਈਆ। ਹੇ ਮੇਰੇ ਮਾਲਕ ਸਾਨੂੰ ਰਸਤਾ ਦੱਸੋ, ਤੁਮ ਕਰੋ ਦਇਆ ਮੇਰੇ ਸਾਈਂ। ਤੇ ਸਾਹਿਬ ਜੀ ਕਹਿੰਦੇ ਨੇ ਭੁੱਲੇ ਮਾਰਗ ਜਿਨਹੇ ਬਤਾਇਆ, ਐਸਾ ਗੁਰ ਵੱਡ ਭਾਗੀ ਪਾਇਆ। ਹੀ ਪ੍ਰੇਸਿਸ ਦਾ ਵਨ ਹੂ ਸਟੇਜ ਬੈਕ ਔਨ ਦਾ ਪਾਥ। ਸੱਚਾ ਗੁਰੂ ਇਜ਼ ਫਾਊਂਡ ਬਾਈ ਗ੍ਰੇਟ ਗੁੱਡ ਫੋਰਚੂਨ। ਤੇ ਐਸੇ ਗੁਰੂ ਨੂੰ ਸਦਾ ਯਾਦ ਰੱਖੀ। ਮੈਡੀਟੇਟ ਕੰਟੈਂਪਲੇਟ ਦਾ ਨੇਮ ਆਫ ਦਾ ਲਾਰਡ ਓ ਮਾਈਂਡ। ਦਾ ਬਿਲਵਡ ਫੀਟ ਆਫ ਦਾ ਗੁਰੂ ਅਬਾਈਡ ਵਿਦ ਇਨ ਮਾਈ ਹਾਰਟ। ਗੁਰੂ ਦਾ ਸ਼ਬਦ ਹਿਰਦੇ ਵਿੱਚ ਵਸ ਜਾਵੇ, ਐਸੀ ਜ਼ਿੰਦਗੀ ਬਣੇ। ਕਈ ਵਾਰ ਅਸੀਂ ਕਹਿੰਦੇ ਨੇ ਜੀ ਅਸੀਂ ਤੇ ਕਿਸੇ ਦਾ ਬੁਰਾ ਨਹੀਂ ਕਰਦੇ, ਮਾੜਾ ਨਹੀਂ ਕਰਦੇ, ਫਿਰ ਗੁਰਦੁਆਰੇ ਜਾਣ ਦੀ ਕੀ ਲੋੜ ਹੈ, ਫਿਰ ਅੰਮ੍ਰਿਤ ਛਕਣ ਦੀ ਕੀ ਲੋੜ ਹੈ। ਤੇ ਗੁਰੂ ਪਿਆਰਿਓ, ਜਿਨ੍ਹਾਂ ਨੇ ਅੰਮ੍ਰਿਤ ਗੁਰੂ ਸਾਹਿਬਾਂ ਨੇ ਮੰਗਿਆ, ਅੰਮ੍ਰਿਤ ਛਕਿਆ, ਉਹ ਕਿਸੇ ਦਾ ਮਾੜਾ ਸੋਚਦੇ ਸਨ? ਗੁਰੂ ਅੰਗਦ ਦੇਵ ਜੀ ਮਹਾਰਾਜ, ਬਾਬਾ ਲਹਿਣਾ ਜੀ ਧਰਮ ਦੀ ਕਿਰਤ ਕਰਦੇ ਨੇ। ਨਗਰ ਦੇ ਵਿੱਚ ਬੜਾ ਆਦਰ ਮਾਣ ਹੈ ਉਸ ਪਰਿਵਾਰ ਦਾ, ਬਾਬਾ ਲਹਿਣਾ ਜੀ ਦਾ, ਭਾਈ ਫੇਰੂ ਮੱਲ ਜੀ ਦਾ ਪਰਿਵਾਰ ਦਾ ਬੜਾ ਆਦਰ ਮਾਣ ਹੈ, ਰਿਸਪੈਕਟ ਹੈ ਉਹਨਾਂ ਦੀ ਨਗਰ ਦੇ ਵਿੱਚ। ਔਰ ਹਰ ਸਾਲ ਕਰਮ ਧਰਮ ਕਰਦੇ ਨੇ, ਪੂਜਾ ਪਾਠ ਕਰਦੇ ਨੇ, ਸਾਰਾ ਕੁਝ ਹੀ ਕਰਦੇ ਨੇ, ਯਾਤਰਾ ਤੇ ਵੀ ਜਾਂਦੇ ਨੇ। ਹੋਰਾਂ ਨਗਰ ਨਿਵਾਸੀਆਂ ਨੂੰ ਜਿਹੜੇ ਹਿੰਮਤ ਨਹੀਂ ਰੱਖਦੇ ਉਹਨਾਂ ਨੂੰ ਵੀ ਲੈ ਕੇ ਜਾਂਦੇ ਨੇ। ਪਰ ਜਦੋਂ ਪਤਾ ਲੱਗਿਆ ਗੁਰੂ ਦੇ ਗਿਆਨ ਦੇ ਨਾਲ ਇਹ ਸਬਰ ਤੇ ਸੰਤੋਖ ਮਿਲਦਾ ਹੈ ਭਾਈ ਜੋਧ ਜੀ ਦੇ ਪਾਸੋਂ, ਕਹਿਣ ਲੱਗੇ ਮੈਨੂੰ ਦੱਸੋ ਗੁਰੂ ਕਿਹੜਾ ਹੈ, ਕਿੱਥੇ ਹੈ ਗੁਰੂ, ਗੁਰੂ ਨਾਨਕ ਸਾਹਿਬ ਕਿੱਥੇ ਨੇ? ਤੇ ਅੱਜ ਉਹ ਨਗਰ ਕਰਤਾਰਪੁਰ ਸਾਹਿਬ ਲੰਮੇ ਸਮੇਂ ਦੇ ਬਾਅਦ ਸਾਡੇ ਇਹ ਭਾਗ ਜਾਗੇ ਨੇ ਸੰਗਤਾਂ ਦੇ, ਗੁਰੂ ਨਾਨਕ ਦੇ ਪਿਆਰ ਵਾਲਿਆਂ ਦੇ। ਔਰ ਅਕਾਲ ਪੁਰਖ ਪਰਮਾਤਮਾ ਨੇ, ਉਹ ਖੁਦਾਵੰਦ ਕਰੀਮ ਨੇ ਮਿਹਰ ਕੀਤੀ ਹੈ, ਪਾਕਿਸਤਾਨ ਗਵਰਨਮੈਂਟ ਜੋ ਪ੍ਰਾਈਮ ਮਿਨਿਸਟਰ ਤੇ ਸਾਰੀ ਇਹਨਾਂ ਦੀ ਟੀਮ ਨੇ, ਸਿੱਧੂ ਸਾਹਿਬ ਨੇ, ਇਹਨਾਂ ਦੇ ਹੋਰ ਨਾਲ ਸੰਗੀ ਸਾਥੀਆਂ ਨੇ ਹਿੰਮਤ ਕੀਤੀ ਹੈ, ਪਿਆਰ ਵਧਾਇਆ ਹੈ, ਔਰ ਸ਼੍ਰੀ ਕਰਤਾਰਪੁਰ ਸਾਹਿਬ ਦਾ ਰਸਤਾ ਸੰਗਤਾਂ ਦੇ ਦਰਸ਼ਨਾਂ ਵਾਸਤੇ ਖੋਲ੍ਹ ਦਿੱਤਾ ਹੈ। ਕਦੇ ਇਸ ਰਸਤੇ 'ਤੇ ਗੁਰੂ ਨਾਨਕ ਸਾਹਿਬ ਨੂੰ ਮਿਲਣ ਵਾਸਤੇ ਬਾਬਾ ਲਹਿਣਾ ਜੀ ਗਏ ਸਨ। ਅਸੀਂ ਧੰਨਵਾਦ ਗੁਰੂ ਦਾ ਵੀ ਕਰਦੇ ਹਾਂ, ਕਰੀਏ ਰੱਜ ਕੇ। ਕਦੇ ਕਦੇ ਪਿਕਚਰਸ ਦੇਖਦੇ ਹਾਂ ਸੰਗਤਾਂ ਦੂਰੋਂ ਦੂਰਬੀਨ ਦੇ ਨਾਲ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਦੇ ਨੇ, ਉੱਥੇ ਚਰਨ ਧੂੜ ਦੂਰੋਂ ਹੀ ਮੱਥੇ 'ਤੇ ਲਾ ਲੈਂਦੇ ਨੇ, ਮੇਰੇ ਬਾਬਾ ਤੇਰੇ ਦਰ ਦੇ ਉੱਤੇ ਕਦੇ ਆਈਏ, ਨੱਕ ਰਗੜੀਏ, ਮਸਤਕ ਚੁਕਾਈਏ। ਅਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਮਿਲਣ ਵਾਸਤੇ ਬਾਬਾ ਲਹਿਣਾ ਜੀ ਗਏ ਨੇ, ਇਸੇ ਕਰਤਾਰਪੁਰ ਗਏ ਨੇ। ਅਤੇ ਗੁਰੂ ਨਾਨਕ ਸਾਹਿਬ ਤੋਂ ਫਿਰ ਪੁੱਛਦੇ ਨੇ ਬਾਬਾ ਜ਼ਿੰਦਗੀ ਦਾ ਰਸਤਾ ਕਿਵੇਂ ਮਿਲੇ ਸਾਨੂੰ, ਸਾਡੇ ਕਿਰਪਾ ਕਰੋ। ਗੁਰੂ ਨਾਨਕ ਸਾਹਿਬ ਜੀ ਨੇ ਇੱਕੋ ਗੱਲ ਆਖੀ, ਲੈਣਿਆ ਤੂੰ ਘੋੜੇ ਦੀ ਲਗਾਮ ਪਕੜਾਈ, ਤੈਨੂੰ ਨਾਨਕ ਦੇ ਘਰ ਲੈ ਆਉਂਦਾ, ਬਸ ਆਪਣੇ ਮਨ ਦੀ ਲਗਾਮ ਪਕੜਾ ਦੇ, ਤੈਨੂੰ ਨਿਰੰਕਾਰ ਦੇ ਦਰ ਤੱਕ ਪਹੁੰਚਾ ਦੇਵਾਂਗੇ। ਬਾਬਾ ਲਹਿਣਾ ਜੀ ਨੇ ਇੱਕ ਸਿੱਖ ਹੋ ਕੇ, ਇੱਕ ਸੇਵਾਦਾਰ ਬਣ ਕੇ ਗੁਰੂ ਨਾਨਕ ਨੂੰ ਆਪਾ ਸੌਂਪ ਦਿੱਤਾ, ਮਨ ਸੌਂਪ ਦਿੱਤਾ। ਤੇ ਗੁਰੂ ਨਾਨਕ ਸਾਹਿਬ ਨੇ ਫਿਰ ਮਿਹਰਾਂ ਕਰ ਦਿੱਤੀਆਂ। ਅੱਜ ਗੁਰੂ ਨਾਨਕ ਦਾ ਦੂਸਰਾ ਸਰੂਪ, ਦੂਸਰੀ ਜੋਤ,
ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਅਸੀਂ ਯਾਦ ਕਰਦੇ ਹਾਂ। ਤੀਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਦੇ ਦਰ ਤੇ ਜਾਂਦੇ ਨੇ। ਰਿਸ਼ਤੇਦਾਰੀਆਂ ਦੇ ਵਿੱਚੋਂ ਕੁੜਮਾਚਾਰੀ ਹੈ, ਗੁਰੂ ਸਾਹਿਬ ਗੁਰੂ ਅੰਗਦ ਦੇਵ ਜੀ ਮਹਾਰਾਜ ਉੱਠ ਕੇ ਸਤਿਕਾਰ ਕਰਦੇ ਨੇ। ਉਮਰ ਵਿੱਚੋਂ ਗੁਰੂ ਅਮਰਦਾਸ ਵਡੇਰੇ ਨੇ, ਵੱਡੇ ਨੇ, ਰਿਸ਼ਤੇਦਾਰੀਆਂ ਦੇ ਵਿੱਚੋਂ ਵੀ ਦੁਨੀਆਦਾਰੀ ਤੋਂ ਵੱਡੇ ਨੇ। ਗੁਰੂ ਅੰਗਦ ਦੇਵ ਜੀ ਮਹਾਰਾਜ ਸਤਿਕਾਰ ਕਰਨ ਲੱਗੇ ਤੇ ਗੁਰੂ ਅਮਰਦਾਸ ਸਾਹਿਬ ਕਹਿੰਦੇ ਨੇ, ਮੇਰੇ ਪਾਤਸ਼ਾਹ ਅੱਜ ਮੈਂ ਤੇਰੇ ਦਰ ਤੇ ਕੁੜਮ ਬਣ ਕੇ ਨਹੀਂ ਆਇਆ, ਅੱਜ ਮੈਂ ਤੇਰੇ ਦਰ ਦੇ ਉੱਤੇ ਰਿਸ਼ਤੇਦਾਰ ਬਣ ਕੇ ਨਹੀਂ ਆਇਆ, ਮੈਂ ਇੱਕ ਸੇਵਾਦਾਰ ਇੱਕ ਸਿੱਖ ਬਣ ਕੇ ਆਇਆ। ਮੈਨੂੰ ਸਿੱਖੀ ਦੀ ਦਾਤ ਬਖਸ਼ੋ, ਮੈਨੂੰ ਗਿਆਨ ਦਿਓ, ਮੈਨੂੰ ਸੋਝੀ ਦਿਓ, ਜ਼ਿੰਦਗੀ ਸਫਲ ਕਿਵੇਂ ਹੋਵੇ। ਫਿਰ ਗੁਰੂ ਪਿਆਰਿਓ ਇਤਿਹਾਸ ਜਾਗਦਾ ਜਿੰਦਾ ਹੈ, ਆਪਾਂ ਸੁਣਦੇ ਰਹਿੰਦੇ ਹਾਂ। 12 ਸਾਲ ਗੁਰੂ ਸਾਹਿਬ ਗੁਰੂ ਅਮਰਦਾਸ ਸਾਹਿਬ ਜੀ ਨੇ ਫਿਰ ਗੁਰੂ ਦਰ ਦੇ ਉੱਤੇ ਸੇਵਾ ਕਮਾਈ, ਸੇਵਾ ਨੂੰ ਭਾਗ ਲੱਗੇ, ਸੇਵਾ ਨੂੰ ਮੇਵਾ ਮਿਲਿਆ ਤੇ ਅੱਜ ਦਿਨ ਆ ਗਿਆ ਜਿਸ ਵਕਤ ਗੁਰੂ ਅਮਰਦਾਸ ਸਾਹਿਬ ਜੀ ਗੁਰੂ ਨਾਨਕ ਦਾ ਤੀਸਰਾ ਸਰੂਪ ਸੱਜਣ ਲੱਗੇ ਨੇ। ਸੰਗਤ ਵਿੱਚ ਪਰੇ ਦੀਵਾਨ ਵਿੱਚ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਨੇ, ਬਾਈ ਸੋਹਣੇ ਬਸਤਰ ਸਜਾ ਕੇ ਲਿਆਓ ਅਮਰਦਾਸ ਜੀ ਨੂੰ। ਸੋਹਣੇ ਸੋਹਣੇ ਬਸਤਰ ਸਜਾਏ, ਤਿਆਰ ਕੀਤਾ ਤੇ ਗੁਰੂ ਅਮਰਦਾਸ ਸਾਹਿਬ ਕਹਿੰਦੇ ਨੇ, ਕੀ ਕਰਦੇ ਪਏ ਹੋ? ਮੈਂ ਸੇਵਾ ਕਰਨੀ ਹੈ, ਇੰਨੇ ਸੋਹਣੇ ਬਸਤਰ ਕਿਉਂ ਪਵਾ ਰਹੇ ਹੋ? ਗੁਰੂ ਦਾ ਹੁਕਮ ਹੈ ਜੀ, ਗੁਰੂ ਸਾਹਿਬ ਕਿਉਂ ਪਵਾ ਰਹੇ ਨੇ? ਮੈਂ ਸੇਵਾ ਕਰਨੀ ਹੈ, ਇਹ ਤੇ ਗੁਰੂ ਨੂੰ ਸ਼ੋਭਦੇ ਨੇ ਇਹੋ ਜਿਹੇ ਬਸਤਰ ਸੋਹਣੇ। ਤਾਂ ਕਹਿਣ ਲੱਗੇ, ਨਹੀਂ, ਤਿਆਰ ਕੀਤਾ ਲਿਹਾਂ ਦਾ। ਤਦ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਪਿਆਰ ਵਿੱਚ ਆਏ, ਆਪਣੇ ਆਸਣ ਤੋਂ ਖੜ੍ਹੇ ਹੋ ਗਏ। ਆਸਣ ਤੋਂ ਖੜ੍ਹੇ ਹੋ ਕੇ ਮੇਰੇ ਸਤਿਗੁਰੂ ਸੰਗਤ ਨੂੰ ਕਹਿੰਦੇ ਨੇ, ਉਹ ਕੌਣ ਕਹਿੰਦਾ ਹੈ? ਅਮਰਦਾਸ ਨੇ ਥਾਵਾਂ ਹੈ, ਜੁਲਾਈ ਨੇ ਕਹਿ ਦਿੱਤਾ ਸੀ ਨਾ, ਇਹਨੂੰ ਘਰ ਦੀ ਨਹੀਂ ਬਾਹਰ ਦੀ ਨਹੀਂ, ਗੁਰਮਾਂ ਦੇ ਆ ਕੇ ਬੈਠਿਆ ਹੈ। ਕੌਣ ਕਹਿੰਦਾ ਹੈ? ਅਮਰਦਾਸ ਨੇ ਥਾਵਾਂ ਹੈ, ਇਹ ਅਮਰਦਾਸ ਨੇ ਥਾਵਿਆਂ ਨੂੰ ਥਾਂ ਦੇਵੇਗਾ। ਇਹ ਕੌਣ ਕਹਿੰਦਾ? ਅਮਰਦਾਸ ਨੇ ਮਾਣਾ ਹੈ, ਇਹ ਨਿਵਾਣਿਆਂ ਨੂੰ ਮਾਨ ਬਖਸ਼ਣਗੇ। ਤੇ ਮੇਰੇ ਸਤਿਗੁਰੂ ਜੀ ਵਜ਼ਦ ਵਿੱਚ ਆ ਕੇ ਪਿਆਰ ਵਿੱਚ ਕਹਿੰਦੇ ਨੇ, ਉਹ ਨਿਮਾਣਿਆਂ ਦੇ ਮਾਨ ਗੁਰੂ ਅਮਰਦਾਸ, ਨਿਤਾਣਿਆਂ ਦੇ ਤਾਣ ਗੁਰੂ ਅਮਰਦਾਸ, ਨਿਉਟਿਆਂ ਦੀ ਓਟ ਗੁਰੂ ਅਮਰਦਾਸ, ਨਿਗੱਤਿਆਂ ਦੀ ਗੱਤ ਗੁਰੂ ਅਮਰਦਾਸ, ਨਿਪੱਤਿਆਂ ਦੀ ਪੱਤ ਗੁਰੂ ਅਮਰਦਾਸ। ਤੇ ਉਧਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਹੱਥ ਜੋੜੇ ਸਿਰ ਨਵਾਏ ਤੇ ਝੁਕਦੇ ਜਾਂਦੇ ਨੇ, ਝੁਕਦੇ ਜਾਂਦੇ ਨੇ। ਮਨ ਜਿਵੇਂ ਬੇਰੀ ਨੂੰ ਬੇਰ ਲੱਗਦੇ ਨਾ, ਫਲ ਲੱਗਦਾ ਰੁੱਖ ਨੂੰ ਤੇ ਰੁੱਖ ਝੁਕ ਜਾਂਦਾ ਹੈ, ਗੁਰੂ ਸਾਹਿਬ ਵੀ ਝੁਕ ਗਏ। ਮੇਰੇ ਪਾਤਸ਼ਾਹ ਕੀ ਕਹਿ ਰਹੇ ਹੋ? ਤੇ ਫਿਰ 2 ਬਚਨ ਬਾਅਦ ਵਿੱਚ ਗੁਰੂ ਅੰਗਦ ਦੇਵ ਜੀ ਨੇ ਆਖੇ, ਕਹਿੰਦੇ, ਗਈ ਬਹੋਰ ਬੰਦੀ ਛੋੜ। ਇਹ ਕਹਿ ਕੇ ਗੁਰਿਆਈ ਦੀ ਇਹ ਮਹਾਨ ਬਖਸ਼ਿਸ਼ ਗੁਰੂ ਅਮਰਦਾਸ ਸਾਹਿਬ ਜੀ ਨੂੰ ਬਖਸ਼ ਕੇ ਕਹਿਣ ਲੱਗੇ, ਉਹ ਗੁਰੂ ਕੀ ਸੰਗਤ ਆਰਤੀ ਸੁਰਾ ਸਰੂਪ ਗੁਰੂ ਨਾਨਕ ਸਾਹਿਬ ਜੀ ਦਾ ਸੱਜ ਗਿਆ ਜੀ, ਆਓ ਚਕਾਓ ਆਪਣੇ ਸੀਸ ਤੇ ਇਹਨਾਂ ਦੀਆਂ ਬਖਸ਼ਾਂ ਲਓ। ਹੁਣ ਤੁਸੀਂ ਸੱਤੇ ਤੇ ਬਲਵੰਡ ਨੇ ਜਿਹੜੀ ਰਾਮਕਲੀ ਦੀ ਵਾਰ ਗੁਰੂ ਉਸਤਤ ਕੀਤੀ ਹੈ, ਉਹਦੇ ਵਿੱਚ ਕਿੰਨੇ ਪਿਆਰ ਦੇ ਨਾਲ ਗੁਰੂ ਰਾਮਦਾਸ ਸਾਹਿਬ ਤੋਂ ਸ਼ੁਰੂ ਕਰਦੇ ਨੇ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿੰਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣ ਹਾਰੇ ਤਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਅਟਲ ਅਥਾ ਅਤੋਲ ਤੂੰ ਤੇਰਾ ਅੰਤ ਨਾ ਪਾਰਾ ਵਾਰਿਆ, ਜਿਨੀ ਤੂੰ ਸੇਵਿਆ ਪਾਓ ਕਰ ਸੇ ਤੁਧ ਪਾਰ ਉਤਾਰਿਆ, ਨਾਨਕ ਤੂੰ ਲੈਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ, ਗੁਰ ਡਿਠਾ ਤਾਂ ਮਨ ਸੁਧਾਰਿਆ। ਗੁਰੂ ਰਸਤਾ ਦਿੰਦਾ ਹੈ, ਗੁਰੂ ਮਾਰਗ ਦੱਸਦਾ ਹੈ ਤੇ ਗੁਰੂ ਇਸ ਮਾਰਗ ਤੇ ਚੱਲਣ ਦੀ ਸੇਵਾ ਸਿਮਰਨ ਉਹ ਵੀ ਬਖਸ਼ਿਸ਼ ਕਰਦਾ ਹੈ, ਗਿਆਨ ਬਖਸ਼ਦਾ ਹੈ।
ਤੇ ਜਦੋਂ ਉਸ ਮਾਰਗ ਤੇ ਚੱਲ ਜਾਈਦਾ ਹੈ, ਗੁਰੂ ਕਾਮਯਾਬੀ ਤੇ ਪਿਆਰ ਬਖਸ਼ਦਾ ਹੈ। ਸੱਚਾ ਮਾਰਗ ਚੱਲਦਿਆਂ ਉਸ ਤਤ ਕਰੇ ਜਹਾਨ। ਫਿਰ ਤੇ ਭਾਈ ਮਹਾਂ ਸਿੰਘ ਜੀ ਵਰਗੇ ਲਿਖਿਆ ਸੀ ਬੇਦਾਵਾ, ਅਸੀਂ ਤੇਰੇ ਸਿੱਖ ਨਹੀਂ ਤੇ ਤੂੰ ਸਾਡਾ ਗੁਰੂ ਨਹੀਂ। ਪਤਾ ਲੱਗਿਆ ਨਹੀਂ, ਗੁਰੂ ਨਾਲੋਂ ਟੁੱਟ ਕੇ ਵਿਛੜ ਕੇ ਗੁਰੂ ਨਾਲੋਂ ਖੱਜਲ ਹੋਵਾਂਗੇ, ਖੁਆਰ ਹੋਵਾਂਗੇ। ਤੇ ਆਖਰੀ ਸਵਾਸਾਂ ਤੇ ਆ ਕੇ ਭਾਈ ਮਹਾਂ ਸਿੰਘ ਜੀ ਕਹਿੰਦੇ ਨੇ, ਕਲਗੀਆਂ ਵਾਲਿਆ ਜੇ ਤੁੱਠਾ ਹੈ ਤੇ ਇਹ ਸਾਡਾ ਵਿਦਾਵਾ ਪਾੜ ਦੇ, ਸਾਨੂੰ ਟੁੱਟਿਆਂ ਨੂੰ ਗੱਢ ਦਿਓ, ਟੁੱਟਿਆਂ ਨੂੰ ਜੋੜ ਦਿਓ। ਤੇ ਮੇਰੇ ਸਤਿਗੁਰੂ ਜੀ ਨੇ ਰਹਿਮਤਾਂ ਕੀਤੀਆਂ, ਵਿਦਾਵਾ ਪਾੜਿਆ। ਤੇ ਕਿਆ ਮੁੱਖ ਤੋਂ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਜਾਓ ਮੁਕਤ ਤੁਸੀਂ, ਮਾਸਿਆ ਤੁਸੀਂ ਮੁਕਤ ਹੋ ਗਏ ਹੋ, ਜਾਓ ਮੁਕਤ ਤੁਸੀਂ, ਤੁਸਾਂ ਚਾੜੀਆਂ ਦਾ ਨਾਵਾਂ ਸਿੱਖੀ ਦੇ ਖਾਤੇ ਵਿੱਚ ਚਾੜ ਦਿੱਤਾ। ਬਸ ਇਤਨਾ ਕਹਿ ਦਸ਼ਮੇਸ਼ ਜੀ ਨੇ ਹੱਥੀ ਕਾਗਜ਼ ਵਿਦਾਵੇ ਦਾ ਪਾੜ ਦਿੱਤਾ। ਗੁਰੂ ਇਹ ਬਖਸ਼ਿਸ਼ ਕਰਦਾ ਹੈ, ਗੁਰੂ ਨਾਲ ਜੁੜੇ ਰਹੀਏ ਤੇ ਗੁਰੂ ਰਹਿਮਤਾਂ ਕਰਦਾ ਹੈ। ਭੁੱਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ, ਸਿਮਰ ਮਨਾ ਰਾਮ ਨਾਮ ਚਿਤਾਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਤੇ ਗੁਰੂ ਪਿਆਰਿਓ, ਜ਼ਿੰਦਗੀ ਪਤਾ ਨਹੀਂ ਕਿਸੇ ਦੀ ਕਿਤਨੀ ਕੁ ਹੈ, ਆ 50-55 ਦੀ ਹੋਏ ਬੈਠੇ ਆ, ਕਿਤਨੀ ਕੁ ਅੱਗੇ ਉਮੀਦ ਕਰੀਏ। ਚਲੋ ਜੋ ਵੀ ਹੈ ਕੋਸ਼ਿਸ਼ ਕਰੋ, ਹਰ ਮਨੁੱਖ ਮਾਤਰ ਕੋਸ਼ਿਸ਼ ਕਰੋ ਮਹਾਰਾਜ, ਜਿਤਨੀ ਕੁ ਜ਼ਿੰਦਗੀ ਬਾਕੀ ਰਹਿ ਗਈ, ਬਹੁਤੀ ਤੇ ਅਸੀਂ ਗਵਾਹ ਬੈਠੇ ਹਾਂ, ਬਹੁਤੀ ਜ਼ਿੰਦਗੀ ਤੇ ਅਸੀਂ ਗਵਾਹ ਬੈਠੇ ਹਾਂ, ਰਸਤੇ ਭੁੱਲ ਭੁੱਲ ਕੇ। ਕੁਛ ਆਹੂ ਮੈਂ ਕੱਟੀ, ਕੁਛ ਗੁਨਾਹੋਂ ਮੈਂ ਕੱਟੀ, ਰਸਤੇ ਬਦਲਨੇ ਵਾਲਿਓ ਕੀ ਰਾਹੋਂ ਮੈਂ ਕੱਟ ਗਈ, ਪਾਣੇ ਵਾਲਿਓ ਨੇ ਮੰਜ਼ਿਲ ਕੋ ਪਾ ਲਈ, ਰਾਸਤੇ ਬਦਲਣ ਵਾਲੋ ਕੀ ਰਾਹੋਂ ਮੈਂ ਕੱਟ ਗਈ। ਅਸੀਂ ਰਸਤੇ ਬਦਲੇ, ਅਸੀਂ ਗੁਰੂ ਬਦਲੇ, ਅਸੀਂ ਕਈ ਕੁਝ ਬਦਲਿਆ, ਮਨ ਨਹੀਂ ਬਦਲਿਆ। ਤੇ ਜਿਹਦਾ ਮਨ ਬਦਲ ਗਿਆ, ਸਿਮਰ ਮਨਾ ਰਾਮ ਨਾਮ ਚਿਤਾਰੇ, ਗੁਰੂ ਦੀ ਫਿਰ ਐਸੀ ਬਖਸ਼ਿਸ਼ ਹੋ ਜਾਂਦੀ ਹੈ। ਤੇ ਗੁਰੂ ਅੱਗੇ ਅਰਦਾਸ ਕਰਿਆ ਕਰੀਏ, ਸਹੀ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੀ ਸਰਬੱਤ ਦਾ ਭਲਾ, ਸਰਬੱਤ ਦਾ ਭਲਾ। ਉਰਚੁੱਕ ਦੇਖੀ ਮੈਂ ਬਖਸ਼ੀ ਸਤਿਗੁਰੂ, ਮਿਹਰ ਕਰਨੀ ਆਪਣੀ ਸੇਵਾ ਆਪ ਲੈਂਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।